ਤੁਹਾਡੇ ਵਿੱਚੋਂ ਕਿੰਨੇ ਸਟੂਡੈਂਟਸ ਨੇ ਜਿਹੜੇ ਇਸ ਏਰੀਆ ਦੇ ਵਿੱਚ ਨੇ, ਹਰੀਕੇ ਮਖੂ ਜਾਂ ਨੇੜੇ ਤੇੜੇ ਦੇ ਹੋਰ ਪਿੰਡ ਪੱਟੀ ਤੱਕ ਵੀ, ਤਰਨ ਤਾਰਨ ਤੱਕ ਵੀ ਅਗਰ ਤੁਸੀਂ ਇਸ ਏਰੀਆ 'ਚ ਰਹਿੰਦੇ ਹੋ ਤਾਂ ਮੈਨੂੰ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸਿਓ। ਤੇ ਮੇਰਾ ਆਪਣਾ ਆਇਲਸ ਇੰਸਟੀਚਿਊਟ ਕੋਈ ਤੁਹਾਡੇ ਤੋਂ ਬਹੁਤ ਜ਼ਿਆਦਾ ਦੂਰ ਨਹੀਂ ਹੈ। ਦੋਸਤੋ ਦੇਖੋ ਕਿੰਨਾ ਪਿਆਰਾ ਵਿਊ ਆ। ਮੈਨੂੰ ਤੁਸੀਂ ਦੱਸਣਾ ਆਪਾਂ ਕਿੱਥੇ ਹੈਗੇ ਆ, ਕਿਉਂਕਿ ਇਹ ਜਗ੍ਹਾ ਤੁਹਾਡੀ ਬਹੁਤ ਜਾਣੀ ਪਛਾਣੀ ਆ ਤੇ ਥੋੜੀ ਜਿਹੀ ਕੁਦਰਤ ਦੀ ਮਾਰ ਵੀ ਇਸ ਇਲਾਕੇ ਦੇ ਵਿੱਚ ਆਈ ਆ। ਇੱਥੇ ਨਹੀਂ ਹੈਗੀ ਪਰ ਆਸ-ਪਾਸ ਦੇ ਇਲਾਕੇ ਦੇ ਵਿੱਚ ਹੈਗੀ ਆ। ਨੈਚੁਰਲ ਸੀਨ ਦੇਖੋ, ਆਪਾਂ ਪੰਜਾਬ 'ਚ ਰਹਿੰਦੇ ਆ ਜਿੱਥੇ ਹਰ ਜਗ੍ਹਾ 'ਤੇ ਸਾਨੂੰ ਕੰਸਟਰਕਸ਼ਨ, ਹਰ ਜਗ੍ਹਾ 'ਤੇ ਖੇਤ ਨਜ਼ਰ ਆਉਂਦੇ ਆ। ਇੱਥੇ ਥੋੜੀ ਜਿਹੀ ਸਾਨੂੰ ਨੇਚਰ ਦੀ ਬਿਊਟੀ ਨਜ਼ਰ ਆਉਂਦੀ ਆ। ਮੈਂ ਅੱਜ ਇੱਥੇ ਕਿਉਂ ਆਇਆ, ਕਿਉਂਕਿ ਆਈ ਵਾਂਟ ਟੂ ਗੈਟ ਯੂ ਫੈਮਿਲੀਅਰ ਵਿਦ ਵਨ ਆਫ ਦ ਮੋਸਟ ਇੰਪੋਰਟੈਂਟ ਆਇਲਟਸ ਸਪੀਕਿੰਗ ਟੌਪਿਕ। ਉਹਨੂੰ ਰਿਲੇਟ ਕਰਕੇ ਆਪਾਂ ਕੁਝ ਇੰਪੋਰਟੈਂਟ ਟੌਪਿਕਸ ਦੇ ਕੁਐਸਚਨਸ ਕਰਾਂਗੇ ਵਿਦ ਸੈਂਪਲ ਆਨਸਰ ਤੇ ਨਾਲ ਦੇ ਨਾਲ ਤੁਹਾਨੂੰ ਇੱਥੋਂ ਦੇ ਨਜ਼ਾਰੇ ਦਿਖਾਣੇ ਆ। ਆਪਾਂ ਹੈਗੇ ਆ, ਦੇਖੋ ਚਿੜੀ ਦੀ ਆਵਾਜ਼ ਆਈ ਹੋਣੀ ਹੈ ਤੁਹਾਨੂੰ। ਨੇਚਰ ਐਟ ਇਟਸ ਪੀਕ, ਕਲਾਊਡਸ ਹੋ ਰੱਖੇ ਨੇ, ਬਹੁਤ ਠੰਡੀ ਠੰਡੀ ਹਵਾ ਚੱਲਦੀ ਪਈ ਆ। ਜੁਲਾਈ ਦਾ ਮਹੀਨਾ ਜੋ ਕਿ ਬਹੁਤ ਗਰਮ ਆ, ਲੇਕਿਨ ਮੌਨਸੂਨ ਆ ਚੁੱਕੀ ਆ। ਇੱਥੇ ਬਹੁਤ ਤੁਹਾਨੂੰ ਬਰਡਸ ਦੀ ਵੈਰਾਈਟੀ ਨਜ਼ਰ ਆਉਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਛੱਡੋ ਪੂਰੇ ਵਰਲਡ ਦੇ ਵਿੱਚ ਇਸ ਤੋਂ ਜ਼ਿਆਦਾ ਬਰਡਸ ਦੀ ਵੈਰਾਈਟੀ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦੀ, ਕਿਉਂਕਿ ਅਸੀਂ ਹੈਗੇ ਆ ਹਰੀਕੇ ਵੈਟਲੈਂਡ। ਦੇਖੋ ਜੁਲਾਈ ਮਹੀਨੇ ਵਿੱਚ ਤੁਹਾਨੂੰ ਇੱਥੇ ਮਾਈਗ੍ਰੇਟਰੀ ਬਰਡਸ ਤਾਂ ਨਹੀਂ ਨਜ਼ਰ ਆਉਂਦੇ, ਲੇਕਿਨ ਇੱਥੋਂ ਦਾ ਆਪਣਾ ਹੀ ਬਾਇਓਡਾਇਵਰਸਿਟੀ ਬਹੁਤ ਰਿਚ ਆ। ਇੱਥੇ ਤੁਹਾਨੂੰ ਬਹੁਤ ਡਿਫਰੈਂਟ ਟਾਈਪ ਆਫ ਐਨੀਮਲਸ ਤੇ ਬਰਡਸ ਨਜ਼ਰ ਆਉਂਦੇ ਨੇ। ਮੈਂ ਜਿੰਨੇ ਵੀ ਇੰਗਲਿਸ਼ ਦੇ ਵਰਡਸ ਬੋਲਦਾ ਜਾਵਾਂਗਾ ਉਹ ਤੁਹਾਡੀ ਵੋਕੈਬਲਰੀ ਨੂੰ ਰਿਚ ਕਰਦੇ ਜਾਣਗੇ। ਇਕੋਲੋਜੀਕਲ ਬੈਲੈਂਸ ਇੱਥੇ ਬਹੁਤ ਅੱਛਾ ਮੇਨਟੇਨਡ ਆ, ਕਿਉਂਕਿ ਇੱਥੇ ਨੇਚਰ ਤੁਹਾਨੂੰ ਬਹੁਤ ਵਧੀਆ ਨਜ਼ਰ ਆਉਂਦੀ ਆ। ਸਾਡੇ ਸਾਹਮਣੇ ਕੀ ਆ, ਇਹ ਉਹ ਕਨਾਲਸ ਨੇ, ਇੱਕ ਇੱਧਰ ਆ ਇੱਕ ਉੱਧਰ ਆ, ਜਿਹੜੇ ਦੋਨੋਂ ਕਿੱਧਰ ਨੂੰ ਜਾ ਰਹੇ ਨੇ, ਬੀਕਾਨੇਰ ਨੂੰ ਫੀਡ ਕਰ ਰਹੇ ਨੇ ਪਾਣੀ ਆ। ਆਪਾਂ ਰਿਵਰਸ ਨਾਲ ਰਿਲੇਟਡ ਟੌਪਿਕ ਕਵਰ ਕਰਾਂਗੇ, ਲੇਕਸ ਨਾਲ ਰਿਲੇਟਡ ਕਵਰ ਕਰਾਂਗੇ, ਬੋਟਿੰਗ ਨਾਲ ਰਿਲੇਟਡ ਕਵਰ ਕਰਾਂਗੇ ਐਂਡ ਆਫ ਕੋਰਸ ਸਪੋਰਟਸ ਨਾਲ, ਵਾਟਰ ਸਪੋਰਟਸ ਨਾਲ ਰਿਲੇਟਡ ਵੀ ਕੁਝ ਕੁਐਸਚਨਸ ਸਾਨੂੰ ਪੁੱਟ ਕੀਤੇ ਜਾਂਦੇ ਨੇ। ਇੱਥੇ ਮੈਂ ਤੁਹਾਨੂੰ ਦਿਖਾਵਾਂ, ਥੋੜ੍ਹੇ ਟਾਈਮ ਪਹਿਲਾਂ ਇੱਥੇ ਬਹੁਤ ਰਿਸਕੀ ਸਿਚੁਏਸ਼ਨ ਹੋ ਰੱਖਿਆ ਸੀਗਾ, ਲੇਕਿਨ ਹੁਣ ਕਾफ़ी ज़्यादा पानी का ਜਿਹੜਾ ਮੈਂ ਕਹੂੰਗਾ ਲੈਵਲ ਡਾਊਨ ਆ ਚੁੱਕਾ। ਇੱਧਰ ਜੇਕਰ ਦੇਖੀਏ ਤਾਂ ਅਸੀਂ ਪੁਲ ਤੋਂ ਕਾफ़ी ਸਾਨੂੰ ਗੈਪ ਨਜ਼ਰ ਆ ਰਿਹਾ, ਨਾ ਕਰਦਾ ਵੀ 5-7 ਫੁੱਟ ਦਾ ਹੋਏਗਾ। ਕਹਿਣ ਦਾ ਮਤਲਬ ਕਿ ਇੰਨੀ ਜ਼ਿਆਦਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਲੇਕਿਨ ਅਗਰ ਦੂਸਰੇ ਅਸੀਂ ਫੀਡਰ ਦੀ ਗੱਲ ਕਰੀਏ ਤਾਂ ਉਹ ਬਿਲਕੁਲ ਪੁਲ ਦੇ ਨਾਲ ਹੀ ਜੁੜਿਆ ਪਿਆ। ਜ਼ਿਆਦਾ ਤੋਂ ਜ਼ਿਆਦਾ ਵੀ 1 ਫੁੱਟ ਦਾ ਹੀ ਉਹਦਾ ਗੈਪ ਹੋਊਗਾ। ਮੈਨੂੰ ਲੱਗਦਾ ਕਿ ਮੇਰਾ ਕੈਮਰਾਮੈਨ ਤੁਹਾਨੂੰ ਉਧਰਲੀ ਸਾਈਡ ਦਿਖਾ ਨਹੀਂ ਪਾਊਗਾ, ਕਿਉਂਕਿ ਬਹੁਤ ਜ਼ਿਆਦਾ ਟਰੀ ਇੱਥੇ ਹੈਗੇ ਨੇ, ਜਿਹਦੇ ਕਰਕੇ ਇੱਕ ਇਹਨੂੰ ਅਸੀਂ ਗ੍ਰੀਨ ਕੈਨਪੀ ਵੀ ਯੂਜ਼ ਕਰਦੇ ਹਾਂ ਵਰਡ, ਤੁਸੀਂ ਸ਼ਾਇਦ ਨਹੀਂ ਕੀਤਾ ਹੋਊਗਾ। ਗ੍ਰੀਨ ਕੈਨਪੀ ਮਤਲਬ ਫੋਰੈਸਟ ਏਰੀਆ, ਕਿ ਮਤਲਬ ਸਾਡੇ ਕੋਲ ਟਰੀਜ਼ ਇੰਨੇ ਨੇ ਕਿ ਸਾਡਾ ਪੂਰਾ ਏਰੀਆ ਗ੍ਰੀਨ ਕੈਨਪੀ ਬਣਿਆ ਹੋਇਆ। ਨਾਓ ਰਿਵਰਸ ਨਾਲ ਰਿਲੇਟਡ ਕੁਐਸਚਨਸ ਕਿਹੜੇ ਆਉਂਦੇ ਨੇ। ਸਭ ਤੋਂ ਪਹਿਲਾ ਕੁਐਸਚਨ, ਹਾਊ ਇੰਪੋਰਟੈਂਟ ਆਰ ਰਿਵਰਸ ਇਨ ਯੋਰ ਕੰਟਰੀ। बहुत important ਨੇ। rivers are very important in my country because most rivers supply fresh water to the people. That means they are the source of the drinking water. At the same time, in many areas rivers are used as a means of transportation. Last but not least, most people use rivers for their livelihood as occupations like fishing depend on it. So एक whole question आता है, is it common to travel by boats in your country or people use river as transportation? Once again पिछले question च निकली हुई line है that it is one of the most important source to travel from one place to another or to travel across the rivers, because people who are living near such areas they oftenly depend on rivers for their transportation. एक और क्वेश्चन आंदा, what are the advantages of living near the water bodies? ਹੁਣ ਤੁਸੀਂ ਇੱਥੇ ਦੇਖ ਕੇ ਖੁਦ ਹੀ ਉਹਦੇ ਐਡਵਾਂਟੇजेस ਨੋਟਿਸ ਕਰ ਸਕਦੇ ਹੋ। ਇੱਕ ਤਾਂ ਹੈਗਾ we can enjoy the nature's beauty, right? दूसरा people can enjoy leisure activities such as fishing. ਤੁਸੀਂ ਆਪ ਸੋਚ ਕੇ ਦੇਖੋ, ਅਗਰ ਇੱਥੇ ਆਪਾਂ ਬੈਠੇ ਹੋਈਏ, ਸਾਡੇ ਕੋਲ ਫਿਸ਼ ਪਕੜਨ ਵਾਲਾ ਉਹ ਕਾਂਟਾ ਜਾਂ ਜਿਹਨੂੰ ਬੋਲਦੇ ਆ, ਹੈ ਨਾ, ਫਿਸ਼ਿੰਗ ਰੋਡ ਹੋਵੇ, ਅਸੀਂ ਇੱਥੇ ਬੈਠ ਕੇ ਆਰਾਮ ਨਾਲ ਇੱਕ ਬੁੱਕ ਪੜ੍ਹ ਰਹੇ ਹੋਈਏ, ਪੀਸਫੁਲ ਇਨਵਾਇਰਨਮੈਂਟ ਨੂੰ ਇੰਜੋਏ ਕਰ ਰਹੇ ਹੋਈਏ, ਇਸ ਤੋਂ ਸਾਨੂੰ ਵੱਧ ਹੋਰ ਚਾਹੀਦਾ ਕੀ ਆ।
ਸਿਮਿਲਰਲੀ ਇਹ ਤੁਸੀਂ ਖੁਦ ਫਰੇਜ਼ ਕਰਕੇ ਮੈਨੂੰ ਕੁਐਸਚਨ ਦਾ ਆਨਸਰ ਸੈਂਪਲ ਕਮੈਂਟ 'ਚ ਸ਼ੇਅਰ ਕਰੋਗੇ ਕਿ ਇਹਦਾ ਬੈਸਟ ਸੈਂਪਲ ਆਨਸਰ ਕੀ ਹੋ ਸਕਦਾ। ਐਂਡ ਜਨਰਲੀ weather around water bodies is generally pleasant, ਚਾਹੇ ਉਹ ਸਮੁੰਦਰ ਦੇ ਨੇੜੇ ਤੁਸੀਂ ਰਹਿੰਦੇ ਹੋ, ਰਿਵਰ ਦੇ ਨੇੜੇ ਰਹਿੰਦੇ ਹੋ, ਇਹੋ ਜਿਹੀਆਂ ਥਾਵਾਂ 'ਤੇ ਤੁਸੀਂ ਵੈਦਰ ਨੋਟਿਸ ਕਰੋਗੇ ਬਹੁਤ ਹੀ ਪਲੇਜ਼ੈਂਟ ਰਹਿੰਦਾ। ਐਂਡ ਵੀ ਕੈਨ ਆਲਸੋ ਇੰਜੋਏ ਦ ਐਕਟੀਵਿਟੀਜ਼ ਲਾਈਕ ਬੋਟਿੰਗ, ਸਵਿਮਿੰਗ ਐਂਡ ਅਦਰਸ, ਰਾਈਟ। ਇਹ ਹੋ ਗਏ ਐਡਵਾਂਟੇਜ। ਸਿਮਿਲਰਲੀ ਕੁਐਸਚਨ ਹੁੰਦਾ ਕਿ ਵਾਟ ਆਰ ਸਮ ਆਫ ਦੀ ਡਿਸਐਡਵਾਂਟੇਜਸ। ਉਹ ਬੜੀ ਦੂਰੋਂ ਇੱਕ ਬੰਦਾ ਨੋਟਿਸ ਕਰ ਰਿਹਾ ਕਿ ਭਾਈ ਸਾਹਿਬ ਕੈਮਰਾ ਦੇ ਉੱਪਰ ਕੀ ਕਰ ਰਹੇ ਨੇ ਇੱਥੇ। ਡਿਸਐਡਵਾਂਟੇਜਸ ਕੀ ਨੇ? ਡਿਸਐਡਵਾਂਟੇਜਸ ਨਹੀਂ ਹੀ ਨੋਟਿਸ ਕਰਨ ਲਈ ਆਪਾਂ ਅੱਜ ਇਸ ਲੋਕੇਸ਼ਨ 'ਤੇ ਆਏ ਹਾਂ। ਡਿਸਐਡਵਾਂਟੇਜ ਆਫ ਕੋਰਸ that during the rainy season there can be high chances of flooding. Another disadvantage is that there are high chances of mishap because sometimes children, innocent children who come and play near such bodies, they may get drowned, मतलब पानी च डुब जाते हैं क्योंकि वो खेडन आते हैं, उन्होंने पता ही नहीं लगता कि उन्होंने खेडते खेडते पैर स्लिप कर गया। So these are some of the disadvantages. Now of course अगर आप वॉक करते हैं, थोड़ी अगे चलते हैं, देखते हैं इस तो ज़्यादा अच्छा व्यू आता कि नहीं आता, then we say कि questions इत्थे related to lakes वगैरह भी आते हैं। लेक्स नाल रिलेटेड अगर क्वेश्चन आता तो बहुत प्यारा बर्ड, अगर आप अगे आइए तो उत्थे कुछ बर्ड का आप व्यू ले सकते हैं कि लेक्स जड़ियाँ हैगियां ने, इज़ देयर एनी लेक इन द एरिया यू लिव इन? यू कैन से येस देयर इज़ एन आर्टिफिशियल लेक, क्योंकि दो तरह दी लेक्स होंदियां ने, एक नैचुरल लेक्स ने, एक आर्टिफिशियल लेक्स ने। नैचुरल लेक्स किहड़ियां होंदियां ने? जड़ियां कुदरती ने। 3 इडियट्स वाली किहड़ी लेक आ जिहड़ी लेह लद्दाख दे विच हैगी है, मैं उत्थे गया सी, मेरे ते दिमाग 'च नहीं इक्को दम नाम आना, वो लेक ही है, नैचुरल लेक आ। एंड दैन ऑफ कोर्स जे अगर आप गल करिए सुखना लेक जो साड़ी चंडीगढ़ दी आ, वो की एक आर्टिफिशियल लेक आ। सो अकॉर्डिंगली यू कैन आंसर येस देयर इज़ एन आर्टिफिशियल लेक इन द एरिया आई लिव इन। एंड ऑफ कोर्स people often visit this lake to enjoy the pleasant view of that area. At the same time they can enjoy some activities like boating. So similarly here the examiner can ask you few questions related to boating, that have you ever experienced boating? We can say that yes I have, in fact ਇੱਥੇ boat ਵੀ ਪਈ ਹੈ ਟੁੱਟੀ ਜੀ, ਜੇ ਅਗਰ ਤੁਸੀਂ ਦਿਖਾ ਸਕੋ ਤਾਂ yes I have experienced boating and it is my favorite thing to do whenever I travel to any tourist destination with a lake, and I always prefer a paddle board. Paddle board ਸਮਝਦੇ ਜੇ ਆਪਾਂ ਨੂੰ ਪੈਡਲਿੰਗ ਕਰਨੀ ਪੈਂਦੀ ਆ, I always prefer a paddle board and I enjoy this activity a lot. Another thing is that for what different reasons people avoid boating, and ਇੱਥੇ ਸਿੰਪਲ ਜਿਹਾ ਰੀਜ਼ਨ ਇਹੀ ਬੰਦਾ ਕਿ ਕੁਝ ਲੋਕ ਆ ਜਿਨ੍ਹਾਂ ਨੂੰ ਪਾਣੀ ਦਾ ਬਹੁਤ ਫੀਅਰ ਹੁੰਦਾ। It is understandable that some people avoid boating or do not enjoy or like to do boating, and the fact is that they have the fear of getting into any water body because they do not know the swimming, so they have the fear of drowning, and that's the reason why they do not like to get into water body, and that's the reason why they do not get involved in activities such as boating. Finally, as said ke after boating and related to rivers, few questions related to be water sports. So what kind of water sports you have enjoyed? ਇੱਥੇ ਤੁਹਾਨੂੰ water sports ਨਜ਼ਰ ਨਹੀਂ ਆਉਣਗੀਆਂ। Canoeing can be done here, but main kayaking ਹੁੰਦੀ ਆ, and of course ਮਨਾਲੀ ਲੋਕ ਬਹੁਤ ਜਾਂਦੇ ਨੇ। ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸੋਗੇ ਕਿ ਉੱਥੇ ਜਦੋਂ ਬਿਆਸ ਜਾਂ ਸਤਲੁਜ ਰਿਵਰ ਜਿਹੜੀਆਂ ਹੈਗੀਆਂ ਨੇ ਆਪਣੀਆਂ, ਉੱਥੋਂ ਬਹੁਤ ਤੇਜ਼ੀ ਦੇ ਨਾਲ ਵਹਿ ਰਹੀਆਂ ਹੁੰਦੀਆਂ ਨੇ ਇੱਕ ਹਵਾ ਨਾਲ ਭਰੀ ਬੋਟ ਦੇ ਵਿੱਚ ਲੋਕ। ਦ ਕੁਐਸਚਨ ਇਜ਼ ਦੈਟ ਡਜ਼ ਦ ਗਵਰਨਮੈਂਟ ਆਫ ਯੂਰ ਕੰਟਰੀ ਪ੍ਰਮੋਟ ਵਾਟਰ ਸਪੋਰਟਸ? ਕਿਉਂ ਨਹੀਂ? ਇਹ ਸੇਫਟੀ ਵੈਸਟ ਵੀਅਰ ਕਰਕੇ ਇੱਕ ਐਕਟੀਵਿਟੀ ਕਰਦੇ ਆ, ਉਹਨੂੰ ਕੀ ਕਹਿੰਦੇ ਆ? ਕਮੈਂਟ ਸੈਕਸ਼ਨ 'ਚ ਦੱਸਿਓ ਤੇ ਕਿ ਤੁਸੀਂ ਇਹ ਐਕਟੀਵਿਟੀ ਖੁਦ ਇੰਜੋਏ ਕੀਤੀ ਆ, ਇਹ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਕਰੋਗੇ ਸ਼ੇਅਰ। Yes, the government of my country promote water sports, and the reason behind is that many tourists travel to my country to enjoy various water sports, and it also promotes the tourism industry in my country, and encourage people to take part in such activities, and that's the reason why the government of my country promote water sports. Finally, the question can be, is there any water sport that you would like to enjoy in future?
ਐਂਡ ਉਹਦੇ ਲਈ ਆਪਾਂ ਸ਼ਾਇਦ ਆਨਸਰ ਕਰ ਸਕਦੇ ਹਾਂ ਕਿ yes, there are quite a few activities that I have never tried but I wish to try once. For example, snorkeling and scuba diving, and it is my wish that I visit a place near ocean, for example Goa, and there I would definitely try this activity. ਐਂਡ ਦਿਸ ਇਜ਼ ਵੈਰੀ ਮਚ ਆਲ ਕਿ ਅੱਜ ਦਾ ਵੀਡੀਓ ਤੁਹਾਨੂੰ ਇਹ ਕਿੱਦਾਂ ਦਾ ਲੱਗਾ, ਤੁਹਾਨੂੰ ਇਹ ਲੋਕੇਸ਼ਨ ਕਿੱਦਾਂ ਦੀ ਲੱਗੀ, ਤੁਹਾਡੇ ਵਿੱਚੋਂ ਕਿੰਨੇ ਸਟੂਡੈਂਟਸ ਨੇ ਜਿਹੜੇ ਇਸ ਏਰੀਆ ਦੇ ਵਿੱਚ ਨੇ, ਹਰੀਕੇ, ਮਖੂ ਜਾਂ ਨੇੜੇ ਤੇੜੇ ਦੇ ਹੋਰ ਪਿੰਡ, ਪੱਟੀ ਤੱਕ ਵੀ, ਤਰਨ ਤਾਰਨ ਤੱਕ ਵੀ, ਅਗਰ ਤੁਸੀਂ ਇਸ ਏਰੀਆ 'ਚ ਰਹਿੰਦੇ ਹੋ ਤਾਂ ਮੈਨੂੰ ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸਿਓ। ਅਤੇ ਮੇਰਾ ਆਪਣਾ ਆਇਲਸ ਇੰਸਟੀਚਿਊਟ ਕੋਈ ਤੁਹਾਡੇ ਤੋਂ ਬਹੁਤ ਜ਼ਿਆਦਾ ਦੂਰ ਨਹੀਂ ਹੈ, ਇੱਥੋਂ ਮਖੂ ਤੋਂ ਬਹੁਤ ਸਟੂਡੈਂਟ ਆਉਂਦੇ ਨੇ, ਮੇਰੇ ਕੋਲ ਈਵਨ ਪੱਟੀ ਤੋਂ ਵੀ ਆਉਂਦੇ ਨੇ, ਤਰਨ ਤਾਰਨ ਤੋਂ ਵੀ ਕਈ ਵਾਰੀ ਸਟੂਡੈਂਟਸ ਆਏ ਨੇ, ਅਤੇ ਇਨ ਬਿਟਵੀਨ ਮੰਦਰਾਂ ਤੋਂ ਲੈ ਕੇ ਆਪਣਾ ਜਿਹੜਾ ਮਖੂ ਤੱਕ ਦੇ ਜਿਹੜੇ ਫਾਟਕ ਹੈ, ਬਹੁਤ ਸਾਰੇ ਰਸਤੇ 'ਚ ਪਿੰਡ ਨੇ ਇਸ ਏਰੀਆ ਤੋਂ ਹੁੰਦੇ। ਜਦੋਂ ਹੀ ਤੁਸੀਂ ਮੋਗਾ ਦੇ ਬੱਸ ਸਟੈਂਡ 'ਚ ਪਹੁੰਚਦੇ ਹੋ, ਬੱਸ ਸਟੈਂਡ ਦੇ ਅੰਦਰ ਉਤਰ ਕੇ ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਹਾਨੂੰ ਨਜ਼ਰ ਆਉਂਦੀ ਹੈ ਬੱਸ ਸਟੈਂਡ ਦੇ ਬਿਲਕੁਲ ਅੰਦਰ, ਉਹ ਹੈ ਯੋਰ ਬ੍ਰਾਈਟ ਫਿਊਚਰ ਇੰਸਟੀਚਿਊਟ ਦੀ ਬਿਲਡਿੰਗ। ਅਗਰ ਤੁਸੀਂ ਵੀ ਆਪਣੀ ਆਇਲਸ ਪ੍ਰੈਪਰੇਸ਼ਨ ਕਰ ਰਹੇ ਹੋ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ। ਤੇ ਅਗਰ ਤੁਹਾਨੂੰ ਆਇਲਸ ਪ੍ਰੈਪਰੇਸ਼ਨ 'ਚ ਮੇਰੀ ਕੋਈ ਹੈਲਪ ਚਾਹੀਦੀ ਆ ਤਾਂ ਫਲੈਸ਼ ਹੋ ਰਹੇ WhatsApp ਨੰਬਰ ਤੇ ਕੰਟੈਕਟ ਕਰੋ, ਜਾਂ ਮੇਰੇ ਇੰਸਟੀਚਿਊਟ ਯੋਰ ਬ੍ਰਾਈਟ ਫਿਊਚਰ ਚੱਕੀ ਵਾਲੀ ਗਲੀ ਬਿਹਾਈਂਡ ਬੱਸ ਸਟੈਂਡ ਮੋਗਾ ਵਿਜ਼ਿਟ ਕਰਕੇ ਆਪਣੀ ਆਇਲਸ ਪ੍ਰੈਪਰੇਸ਼ਨ ਮੇਰੇ ਨਾਲ ਜ਼ਰੂਰ ਕਰੋ। ਅੱਜ ਦੀ ਵੀਡੀਓ 'ਚ ਨਾ ਜਲਦੀ ਮਿਲਦੇ ਹਾਂ। Hello everyone, my name is Ramandeep Singh and I am taking general training course from Your Bright Future, and I want to suggest to everyone to take training from them because they have best and excellent experience. And as I'm living in Canada and I have time problem, and they always cooperate with me, and moreover the trainer is very best and well trained, and they always help me and help me each module, and I hope I will get better band score in my exam, and at the end I am very thankful all your bright future team. Thank you so much.